ਇੱਕ ਬਹੁਤ ਹੀ ਖੂਬਸੂਰਤ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਅੱਜ। ਬਿਲਕੁਲ ਵਿਆਹ ਤੋਂ ਬਾਅਦ ਹੁਣ ਜੋ ਨਵੀਆਂ ਤਸਵੀਰਾਂ, ਨਵੀਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਕਿ ਜਦੋਂ ਨਵੇਂ ਵਿਆਹੇ ਜੋੜੇ ਨੂੰ ਮਿਲਣ ਪਹੁੰਚੇ ਸਾਰੇ ਕੈਬਨਿਟ ਮੰਤਰੀ, ਬਿਲਕੁਲ ਚੰਡੀਗੜ੍ਹ ਦੇ ਵਿੱਚ ਭਗਵੰਤ ਸਿੰਘ ਮਾਨ ਹੋਣਾ ਦੇ ਰਿਹਾਇਸ਼ ਦੇ ਵਿੱਚ ਜਦੋਂ ਸਾਰੇ ਕੈਬਨਿਟ ਮੰਤਰੀ ਗਏ ਨਵੇਂ ਜੋੜੇ ਨੂੰ ਮਿਲਣ, ਨਵੇਂ ਵਿਆਹੇ ਜੋੜੇ ਨੂੰ ਮਿਲਣ, ਭਗਵੰਤ ਸਿੰਘ ਮਾਨ ਹੋਣੇ, ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ, ਜਦੋਂ ਵਿਆਹ ਤੋਂ ਬਾਅਦ ਉਹਨਾਂ ਸਾਰੇ ਮੰਤਰੀਆਂ ਨੂੰ ਬੁਲਾਇਆ ਅਤੇ ਸਾਰੇ ਮੰਤਰੀ ਮਿਲ ਕੇ ਉਹਨਾਂ ਨੂੰ ਵਧਾਈ ਦੇਣਗੇ ਅਤੇ ਬਹਿ ਕੇ ਚਾਹ ਪਾਣੀ ਦੀ ਵੀ ਤਾਂ ਨੋ ਡਾਊਟ ਬਹੁਤ ਸਾਰੀਆਂ ਗੱਲਾਂ ਵੀ ਹੋਈਆਂ ਹੋਣਗੀਆਂ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿਵੇਂ ਖੇਲ ਖਿਲਾਉਂਦੇ ਚਿਹਰੇ ਸਾਡੇ ਸਾਹਮਣੇ ਹੈ, ਕਿਉਂਕਿ ਵਿਆਹ ਤੋਂ ਬਾਅਦ ਇੱਕ ਅਲੱਗ ਖੁਸ਼ੀ ਹੁੰਦੀ ਹੈ ਕਿਉਂਕਿ ਬਹੁਤ ਸਾਰੇ ਦੇ ਚਹੇਤੇ ਨੇ ਭਗਵੰਤ ਸਿੰਘ ਮਾਨ। ਅਗਰ ਗੱਲ ਕਰੀਏ ਪੋਲੀਟੀਕਲ ਕਰੀਅਰ ਤੋਂ ਪਹਿਲਾਂ ਵੀ ਤਾਂ ਬਹੁਤ ਸਾਰੇ ਚਹੇਤੇ ਰਹੇ ਨੇ, ਉਹ ਪੂਰੀ ਪੰਜਾਬ ਦੇ ਕਿਉਂਕਿ ਕੋਮੇਡੀਅਨ ਸੀਗੇ। ਉਸ ਤੋਂ ਬਾਅਦ ਜਦੋਂ ਸਿਆਸਤ ਦੇ ਵਿੱਚ ਆਏ, ਹੁਣ ਮੁੱਖ ਮੰਤਰੀ ਬਣੇ ਹੋਏ ਨੇ ਪੰਜਾਬ ਦੇ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ, ਕਿਉਂਕਿ ਇੱਕ ਚਰਚਾ ਦਾ ਵਿਸ਼ਾ ਵੀ ਸੀਗਾ ਕਿਉਂਕਿ ਹਰ ਕਿਸੇ ਨੇ ਆਪਣੇ ਮੁੱਖ ਮੰਤਰੀ ਦਾ ਵਿਆਹ ਦੇਖਿਆ। ਸੋ ਤੁਹਾਡੇ ਨਾਲ ਕੱਲ੍ਹ ਵੀ ਅਸੀਂ ਤਸਵੀਰਾਂ ਸਾਂਝੀਆਂ ਕਰਦੇ ਰਹੇ ਹਾਂ ਵਿਆਹ ਤੋਂ ਬਾਅਦ ਕਿਵੇਂ ਸਾਰਾ ਵਿਆਹ ਸਿਰਜਿਆ, ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਲਿੱਤੀਆਂ, ਫਿਰ ਸਾਰੀਆਂ ਨੇ ਨਾਕਾ ਵੀ ਲਾਏ, ਚੰਡੀਗੜ੍ਹ ਪਹੁੰਚੇ ਅਤੇ ਸਾਰਿਆਂ ਨੇ ਭਗਵੰਤ ਸਿੰਘ ਮਾਨ ਹੋਣੇ, ਉਹਨਾਂ ਦੀ ਪੂਰੀ ਫੈਮਿਲੀ ਅਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਔਰ ਜੋ ਖੁਦ ਡਾਕਟਰ ਨੇ। ਸੋ ਇੱਕ ਨਵਾਂ ਜੋੜਾ ਸਾਡੇ ਪੰਜਾਬ ਦੇ ਵਿੱਚ ਸਾਹਮਣੇ ਆਇਆ, ਲੋਕਾਂ ਦਾ ਚਰਚਾ ਦਾ ਵਿਸ਼ੇ ਵੀ ਬਣਿਆ ਹੋਇਆ ਸੀਗਾ ਕਿਉਂਕਿ ਜੇ ਮੈਂ ਗੱਲ ਕਰਾਂ ਇਸ ਤੋਂ ਪਹਿਲਾਂ ਸਾਡੇ ਕੋਲ ਇਹੋ ਜਿਹੀ ਕੋਈ ਖਬਰ ਨਹੀਂ ਸੀਗੀ, ਲੇਕਿਨ ਅਚਾਨਕ ਹੀ ਸਾਡੇ ਸਾਹਮਣੇ ਖਬਰ ਆਉਂਦੀ ਹੈ ਕਿ ਹਾਂਜੀ ਜੀ ਕੱਲ੍ਹ ਭਗਵੰਤ ਸਿੰਘ ਮਾਨ ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਵਿਆਹ ਹੈ, ਉਹ ਵਿਆਹ ਦੇ ਵਿੱਚ ਜਾ ਰਹੇ ਨੇ ਅਤੇ ਬਹੁਤ ਸਾਰੀਆਂ ਗੱਲਾਂ ਇਹ ਵੀ ਸਾਹਮਣੇ, ਲੋਕਾਂ ਨੇ ਕਿਹਾ ਕਿ ਇਹ ਫੇਕ ਨਿਊਜ਼ ਹੈ, ਨਹੀਂ ਇਹੋ ਜਿਹਾ ਨਹੀਂ ਹੋ ਸਕਦਾ, ਪਹਿਲਾਂ ਤਾਂ ਖਬਰ ਸਾਨੂੰ ਪਤਾ ਲੱਗਾ, ਜ਼ਿਆਦਾ ਕਹਿ ਲਓ ਕਿ ਜ਼ਿਆਦਾ ਲੋਕ ਵੀ ਨਹੀਂ ਆਏ, ਜ਼ਿਆਦਾ ਢੰਗ ਦੇ ਨਾਲ ਨਹੀਂ ਮਨਾਇਆ ਗਿਆ, ਲੇਕਿਨ ਬੜੇ ਰੀਤੀ ਰਿਵਾਜ਼ਾਂ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਗਿਆ। ਸੋ ਜੋ ਰੀਤੀ ਰਿਵਾਜ਼ ਨੇ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਇਹ ਰਿਵਾਜ਼ ਹੈ ਕਿ ਅਸੀਂ ਰੀਤੀ ਰਿਵਾਜ਼ਾਂ ਨੂੰ ਪੂਰਾ ਕਰਨਾ ਹੁੰਦਾ, ਸੋ ਰੀਤੀ ਰਿਵਾਜ਼ਾਂ ਨੂੰ ਪੂਰੇ ਕਰਦੇ ਹੋਏ ਵਿਆਹ ਨੂੰ ਤਾਂ ਕਿਤੇ ਨਾ ਕਿਤੇ ਉਹਨਾਂ ਨੇ ਪੂਰਾ ਕੀਤਾ ਅਤੇ ਲੇੜੇ ਉਹਨਾਂ ਦੇ ਚਾਹੁਣ ਵਾਲੇ ਸੀਗੇ, ਕਹਿ ਲਓ ਕਿ ਪੂਰੀ ਕੈਬਨਿਟ ਮੰਤਰੀ, ਪੂਰੀ ਕੈਬਨਿਟ ਦੇ ਜਿੰਨੇ ਵੀ ਸਾਡੇ ਮੰਤਰੀ ਨੇ ਉਹ ਸਾਰੇ ਅੱਜ ਪਹੁੰਚੇ ਨੇ, ਉਹ ਵੀ ਬੈਠੇ ਹੋਏ ਨੇ, ਬਾਕੀ ਸਾਰੇ ਨਾਲ ਜਿਹੜੇ ਨੇ ਮੰਤਰੀ ਕੈਬਨਿਟ ਮੰਤਰੀ ਪਹੁੰਚੀ ਹੋਈ ਹੈ, ਸਾਰੇ ਪਹੁੰਚੇ ਹੋਏ ਨੇ, ਸਾਰਿਆਂ ਨੇ ਗੱਲਾਂਬਾਤਾਂ ਵੀ ਕੀਤੀਆਂ ਅਤੇ ਚਾਹ ਪਾਣੀ ਪੀਤਾ। ਸੋ ਇਹੋ ਜਿਹੀ ਇੱਕ ਵੀਡੀਓ, ਖੂਬਸੂਰਤ ਵੀਡੀਓ, ਖੂਬਸੂਰਤ ਨਜ਼ਾਰਾ ਸਾਡੇ ਸਾਹਮਣੇ। ਸੋ ਤੁਹਾਨੂੰ